ਇਸ ਵੇਲੇ ਦੀ ਅਹਿਮ ਖਬਰ ਆਮ ਆਦਮੀ ਪਾਰਟੀ ਨਾਲ ਜੁੜੀ ਹੋਈ ਹੈ। ਕੋਰੋਨਾ ਕਾਰਨ ਬਣੇ ਹਾਲਾਤਾਂ ਦੇ ਮੱਦੇਨਜ਼ਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੇ ਮੰਗਲਵਾਰ ਨੂੰ ਇੱਕ ਪ੍ਰੈਸ ਕਾਨਫਰੰਸ ਵਿੱਚ 4 ਵੱਡੇ ਐਲਾਨ ਕੀਤੇ ਨੇ। ਉਹਨਾਂ ਕਿਹਾ ਕਿ ਕੋਰੋਨਾ ਕਾਰਨ ਹਰ ਪਾਸਿਓਂ ਆਮ ਆਦਮੀ ਪਾਰਟੀ ਨੂੰ ਮਾਰ ਪੈ ਰਹੀ ਹੈ। ਲੋਕਾਂ ਦੀਆਂ ਨੌਕਰੀਆਂ ਖਤਮ ਹੋ ਰਹੀਆਂ ਨੇ, ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਖਾਣੇ ਵਿੱਚ ਮੁਸ਼ਕਿਲ ਆ ਰਹੀ ਹੈ, ਬਹੁਤ ਸਾਰੇ ਲੋਕਾਂ ਦੇ ਘਰ ਕਮਾਉਣ ਵਾਲੇ ਦੀ ਮੌਤ ਹੋ ਚੁੱਕੀ ਹੈ, ਕੋਈ ਕਮਾਉਣ ਵਾਲਾ ਨਹੀਂ ਬਚਿਆ ਹੈ। ਅਸੀਂ ਲੋਕਾਂ ਦੀਆਂ ਮੁਸ਼ਕਿਲਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਵਜੋਂ ਅੱਜ 4 ਐਲਾਨ ਕਰਨ ਜਾ ਰਹੇ ਹਾਂ। ਫਿਕਸ ਕੀਆ ਕਿ ਇਤਨੀ ਰਾਸ਼ਨ ਕਾਰਡਧਾਰੀ ਹੋਗੇ ਤੋ ਨਵੇਂ ਰਾਸ਼ਨ ਕਾਰਡ ਵੀ ਨਹੀਂ ਬਣ ਸਕਤੇ, ਲੇਕਿਨ ਐਸੇ ਕਈ ਲੋਕ ਜੋ ਗਰੀਬ ਹੈ ਉਨਕਾ ਰਾਸ਼ਨ ਕਾਰਡ ਨਹੀਂ ਬਣ ਪਾਇਆ ਕਿਉਂਕਿ ਰਾਸ਼ਨ ਕਾ ਕੋਟਾ ਖਤਮ ਹੋ ਗਿਆ ਦਿੱਲੀ ਕਾ। ਉਨ ਲੋਕਾਂ ਕੇ ਲੀਏ ਜਿਨਕੇ ਪਾਸ ਰਾਸ਼ਨ ਕਾਰਡ ਨਹੀਂ ਹੈ ਉਨਕੋ ਵੀ ਦਿੱਲੀ ਸਰਕਾਰ ਅਬ ਰਾਸ਼ਨ ਦੇਣੇ ਜਾ ਰਹੀ ਹੈ। ਜੋ ਜੋ ਲੋਕ ਕਹੇਂਗੇ ਕਿ ਹਮ ਗਰੀਬ ਹੈ ਹਮੇ ਰਾਸ਼ਨ ਚਾਹੀਏ, ਉਨ ਲੋਕੋ ਕੋ ਰਾਸ਼ਨ ਦਿਆ ਜਾਏਗਾ। ਪਿਛਲੇ ਸਾਲ ਵੀ ਜਬ ਪਹਿਲੀ ਵੇਵ ਆਈ ਥੀ ਹਮਨੇ ਨਾਨ ਪੀਡੀਐਸ ਵਾਲੋਂ ਕੋ ਰਾਸ਼ਨ ਦਿਆ ਥਾ, ਜਿਸ ਤਰ੍ਹਾਂ ਸੇ ਪਿਛਲੀ ਵਾਰ ਦਿਆ ਥਾ ਉਸੀ ਤਰ੍ਹਾਂ ਸੇ ਇਸ ਵਾਰ ਵੀ ਜਿਨਕੇ ਰਾਸ਼ਨ ਕਾਰਡ ਨਹੀਂ ਹੈ ਉਨ ਲੋਕੋ ਕੋ ਰਾਸ਼ਨ ਦਿਆ ਜਾਏਗਾ। ਯੇ ਏਕ ਦੋ ਦਿਨ ਕੇ ਅੰਦਰ ਦੋ ਚਾਰ ਦਿਨ ਕੇ ਅੰਦਰ ਯੇ ਲਾਗੂ ਹੋ ਜਾਏਗਾ ਔਰ ਆਪਕੋ ਰਾਸ਼ਨ ਮਿਲਣਾ ਚਾਲੂ ਹੋ ਜਾਏਗਾ। ਇਸਮੇ ਆਪਕੋ ਕੋਈ ਇਨਕਮ ਸਰਟੀਫਿਕੇਟ ਦੇਣੇ ਕੀ ਜ਼ਰੂਰਤ ਨਹੀਂ ਹੈ, ਕਿਸੀ ਤਰ੍ਹਾਂ ਕੀ ਜ਼ਰੂਰਤ ਨਹੀਂ ਹੈ। ਜੋ ਕਹੇਗਾ ਮੈਂ ਗਰੀਬ ਹੂੰ ਮੁਝੇ ਰਾਸ਼ਨ ਚਾਹੀਏ ਉਸਕੋ ਰਾਸ਼ਨ ਦਿਆ ਜਾਏਗਾ। ਦੂਸਰੇ ਐਸੇ ਕਈ ਲੋਕ ਹੈ ਜਿਨ ਲੋਕੋ ਕੀ ਕੋਰੋਨਾ ਕੀ ਵਜਹ ਸੇ ਮੌਤ ਹੋ ਗਈ, ਉਨ ਸਭੀ ਲੋਕੋ ਸੇ ਹਮਾਰੀ ਸਹਾਨੁਭੂਤੀ ਹੈ। ਹਮ ਸਮਝ ਸਕਤੇ ਹੈ ਜਬ ਆਪਣਾ ਆਪਣੇ ਕਿਸੀ ਕੀ ਮੌਤ ਹੋ ਜਾਤੀ ਹੈ ਤੋ ਪਰਿਵਾਰ ਕੇ ਉੱਪਰ ਆਪਣੇ ਉੱਪਰ ਕਿਤਨੀ ਬੜੀ ਗਾਸ ਗਿਰਤੀ ਹੈ। ਆਪਕੇ ਇਸ ਲੌਸ ਕੋ ਇਸ ਖਤੀ ਕੋ ਹਮ ਪੂਰਾ ਤੋ ਨਹੀਂ ਕਰ ਸਕਤੇ, ਲੇਕਿਨ ਇਸ ਮੁਸੀਬਤ ਕੇ ਘੜੇ ਮੈਂ ਆਪਕੋ ਥੋੜੀ ਸੀ ਮਦਦ ਕਰ ਸਕਤੇ ਹੈ। ਤੋ ਐਸੇ ਹਰ ਪਰਿਵਾਰ ਕੋ ਜਿਨਕੇ ਯਹਾਂ ਕੋਰੋਨਾ ਕੀ ਵਜਹ ਸੇ ਮੌਤ ਹੋਈ ਹੈ ਉਨ੍ਹੇ 50,000 ਰੁਪਏ ਕਾ ਮੁਆਵਜ਼ਾ ਦਿਆ ਜਾਏਗਾ, ਇਸ ਐਕਸ ਗ੍ਰੇਸ਼ੀਆ ਅਮਾਊਂਟ ਮੁਆਵਜ਼ਾ ਦਿਆ ਜਾਏਗਾ। ਤੀਸਰਾ, ਐਸੇ ਕਈ ਪਰਿਵਾਰ ਹੈ ਜਿਨਕੇ ਯਹਾਂ ਕਮਾਨੇ ਵਾਲੇ ਵਿਅਕਤੀ ਕੀ ਮੌਤ ਹੋ ਗਈ, ਵੋ ਵਿਅਕਤੀ ਕਮਾਤਾ ਥਾ, ਹਰ ਮਹੀਨੇ ਘਰ ਮੇਂ ਕੁਛ ਲੈ ਕੇ ਆਤੇ ਥੇ, ਉਨ੍ਹੀਂ ਕੀ ਵਜਹ ਸੇ ਪਰਿਵਾਰ ਚਲਤਾ ਥਾ। ਐਸੇ ਪਰਿਵਾਰੋਂ ਮੇਂ ਜਿਨਮੇਂ ਕਮਾਨੇ ਵਾਲੇ ਵਿਅਕਤੀ ਕੀ ਮੌਤ ਹੋ ਗਈ ਉਨਮੇਂ ਵੋ ਐਕਸ ਗ੍ਰੇਸ਼ੀਆ ਅਮਾਊਂਟ ਕੇ ਸਾਥ ਸਾਥ 2,500 ਰੁਪਏ ਮਹੀਨੇ ਕੀ ਪੈਨਸ਼ਨ ਵੀ ਸ਼ੁਰੂ ਕੀ ਜਾਏਗੀ। ਅਗਰ ਪਤੀ ਕੀ ਮੌਤ ਹੋਈ ਤੋ ਵੋ ਪੈਨਸ਼ਨ ਪਤਨੀ ਕੋ ਮਿਲੇਗੀ, ਪਤਨੀ ਕੀ ਮੌਤ ਹੋਈ ਤੋ ਵੋ ਪੈਨਸ਼ਨ ਪਤੀ ਕੋ ਮਿਲੇਗੀ, ਅਗਰ ਕੋਈ ਵਿਅਕਤੀ ਵਿਵਾਹਿਤ ਨਹੀਂ ਥਾ ਤੋ ਉਸਕੇ ਮਾਂ ਬਾਪ ਕੋ ਵੋ ਪੈਨਸ਼ਨ ਮਿਲੇਗੀ, ਲੇਕਿਨ 2,500 ਰੁਪਏ ਉਸ ਪਰਿਵਾਰ ਕੋ ਹਰ ਮਹੀਨੇ ਪੈਨਸ਼ਨ ਦੀ ਜਾਏਗੀ ਜਹਾਂ ਜਿਨਕੇ ਪਰਿਵਾਰ ਮੇਂ ਕਮਾਨੇ ਵਾਲੇ ਵਿਅਕਤੀ ਕੀ ਮੌਤ ਹੋਈ ਹੈ। ਐਸੇ ਬੱਚੇ ਜਿਨਕੇ ਦੋਨੋਂ ਮਾਂ ਬਾਪ ਕੀ ਮੌਤ ਹੋ ਗਈ, ਉਨ ਦੋਨੋਂ ਮਾਂ ਬਾਪ ਕੀ ਚਾਹੇ ਕੋਰੋਨਾ ਸੇ ਮੌਤ ਹੋਈ, ਯਾ ਐਸੇ ਵੀ ਪਰਿਵਾਰ ਹੋ ਸਕਤੇ ਹੈ ਜਿਸਮੇਂ ਇੱਕ ਮਾਂ ਬਾਪ ਮੇਂ ਸੇ ਇੱਕ ਪਹਿਲੇ ਸੇ ਹੀ ਉਸਕੀ ਮੌਤ ਹੋ ਚੁੱਕੀ ਥੀ ਔਰ ਜੋ ਦੂਸਰੇ ਥੇ ਉਨਕੀ ਅਬ ਕੋਰੋਨਾ ਸੇ ਮੌਤ ਹੋ ਗਈ, ਮਤਲਬ ਦੋਨੋਂ ਮੇਂ ਸੇ ਇੱਕ ਕੀ ਕਮ ਸੇ ਕਮ ਕੋਰੋਨਾ ਸੇ ਮੌਤ ਹੋਈ ਔਰ ਬੱਚੇ ਬਨਾਥ ਹੋ ਗਏ ਹੈ। ਐਸੇ ਮੇਂ ਹਰ ਬੱਚੇ ਕੋ 2,500 ਰੁਪਏ ਮਹੀਨਾ ਦਿਆ ਜਾਏਗਾ 25 ਸਾਲ ਕੀ ਉਮਰ ਤੱਕ, ਔਰ ਉਨ ਬੱਚੋਂ ਕੀ ਸ਼ਿਕਸ਼ਾ ਫਰੀ ਕੀ ਜਾਏਗੀ, ਉਨ ਬੱਚੋਂ ਕੋ ਮੁਫਤ ਸ਼ਿਕਸ਼ਾ ਦਿਲਵਾਈ ਜਾਏਗੀ। ਤੋ ਯੇ ਹਮਨੇ ਕਾਫੀ ਸੋਚਿਆ ਕਿ ਕਿਸ ਕਿਸ ਤਰ੍ਹਾਂ ਸੇ ਹਮ ਆਪਣੇ ਲੋਕੋ ਕੀ ਦਿੱਲੀ ਕੇ ਲੋਕੋ ਕੀ ਕੋਰੋਨਾ ਕੀ ਇਸ ਕਠਿਨ ਪਰਿਸਥਿਤੀਓ ਮੇਂ ਮਦਦ ਕਰ ਸਕਤੇ ਹੈ। ਯੇ 4 ਅਹਿਮ ਕਦਮ ਦਿੱਲੀ ਸਰਕਾਰ ਉਠਾ ਰਹੀ ਹੈ। 1,72,000 ਲੋਕਾਂ ਕੋਲ ਰਾਸ਼ਨ ਕਾਰਡ ਹੈ ਜਿਨ੍ਹਾਂ ਨੂੰ ਸਰਕਾਰ ਰਾਸ਼ਨ ਦਿੰਦੀ ਹੈ। 5 ਕਿਲੋ ਰਾਸ਼ਨ ਤੇ ਥੋੜੇ ਬਹੁਤ ਪੈਸੇ ਲੈਂਦੇ ਨੇ। ਹੁਣ 10 ਕਿਲੋ ਮੁਫਤ ਰਾਸ਼ਨ ਦਿੱਤਾ ਜਾਵੇਗਾ ਜਿਸ ਵਿੱਚ 5 ਕਿਲੋ ਰਾਸ਼ਨ ਕੇਂਦਰ ਵੱਲੋਂ ਆ ਰਿਹਾ ਹੈ। ਦਿੱਲੀ ਸਰਕਾਰ ਉਹਨਾਂ ਲੋਕਾਂ ਨੂੰ ਵੀ ਰਾਸ਼ਨ ਦੇਣ ਜਾ ਰਹੀ ਹੈ ਜਿਨ੍ਹਾਂ ਕੋਲ ਰਾਸ਼ਨ ਕਾਰਡ ਨਹੀਂ ਨੇ। ਗਰੀਬਾਂ ਨੂੰ ਰਾਸ਼ਨ ਦਿੱਤਾ ਜਾਵੇਗਾ ਜਿਸ ਨੂੰ 2 ਤੋਂ 4 ਦਿਨਾਂ ਵਿੱਚ ਲਾਗੂ ਕਰ ਦਿੱਤਾ ਜਾਵੇਗਾ। ਦਿੱਲੀ ਤੋਂ ਬਿਊਰੋ ਰਿਪੋਰਟ, NC7 ਨਿਊਜ਼।